फिर हुण मैं इत्थे आ गया, दुकान अपनी उडा दित्ती सी ते बस करदिआं करांदिआं हुण एवीं 2.5 महीने लंघ जाणे नहीं दसंबर दे क्रिसमस तक्कर, उदू बाद फिर आपां वेले शायद कोई पता नहीं ते सिस्टम चलदा पिआ। ओ हो आ साबा जी की हाल चाल, साबा सब सैट चलदा भाई कम्म हुण तुहानूं साबा जी आज चल के वहाणगे मशीन दा समान पले चक के वहाँ गे तू सट के नहीं वहाना पले पैन ए हर चीज हो सैकंड हैंड तुरपी तुरपी दुकाना बंद करके सैलां च आपां इत्थे आ जाईदा है कि नहीं साबे वीर ऑलराउंडर बंदे हाँ युवराज सिंह वांगू बैटिंग भी कर ली दी है ते बॉलिंग भी एयर च जी काकी फ्रूट भरिया पिया एयर च जिहड़ा काकी अपना फ्रूट है ते मैं तुहानूं दस्सिया नहीं भी मैं फिर इत्थे आ गया अलमा सेन च दे तुम दे दिगे पैसे रेस नो आ दूजी मोत तोरना चुनी चुकी जो सब पेरियोडिस्ट इंटरनेशनल पर यूट्यूब यूट्यूबर नो नो यूट्यूब नो यूट्यूब ओमरे डर लगता इधर ला लगे हम छोटी मशीन कला डर क्या ना मेरी ने वीडियो बनाई होर दो नंबर च कम हो जाए प्लेट पहले ही तैयार कर ले है हम छोटी चाह ब्रेक हुई तो सारे गए फिर बाद मेरा टाइम नहीं लगना बना आ पटा इतों चलता आ कला जरा इतने सुटद इतने पटा चलता इतों इतने सैट कर देना जा जाके सारा माल इतने डिगना चल देने पटे फिर जी सी अच्छा जो भी हो गए है चौदह का अच्छा फिर काहियां पैकिंग होनी हरेक अलग वखरे वखरे छोटे वड्डे ते कैलिब्रे मतलब साइज छोटा वड्डा कोई टिकटा वाला वधिया ते बस इदा ही फिर इत्थे आने के पैकिंग होंदी है मतलब बहुत सारी पैकिंग हो गए बंद काहे इत्थे आए ने इत्थे आने के लगने ने स्टिकर ची ची करके मशीन ने लाने ने जी स्टिकर वैसे चलती पी हुण कि नहीं देखा नहीं बंद पई ते आ लफाफे दी पैकिंग ते कई पैकिंग वाले ने जिवें फिर आए इदा पैक हो जांदे ने ते आ नंबर 12 इत्थे 12 पैंदे ने पीस ते आ 12 लिखिया इहदे च 12 पीस पैने ने काकी दे ओ 10 वाला शायद आ 10 वाला इहदे च 10 पैंदे ने ते फिर वेखदा एवें इत्थे 6 बीबियां कम लगियां ने 6 जणियां हुण मैं ते साबा लग्गिया क्योंकि सारिआं दा चाह टाइम होया ते असीं निक्के निक्के कम इकट्ठा पता करदे फिरदे आ बाकी आ दफ्तर ऑफिस बाथरूम ओ मेरी जैकेट पई है कुर्सी ते यार दोस्ती अपना अरने इस तो बंदा कैंट का डरदा मेरे तो कहना ना मैं नहीं वीडियो चाहना ते मैं वीडियो पा दे नहीं करनी कुछ पिछला माहौल वातावरण ओहो हो बहुत सोहना इतना पिंड बहुत सोहना बाद चो होना एक वीडियो गैस वाले कितने पे ने अच्छा वो पे ने तो मैं माड़ा बाहर घुमा के आया है यूट्यूब फिर उस काम शुरू हो जाना अपना आ सारा कुछ तुम वहाता बीबिया लगियाँ इतने पैकिंग शैकिंग सारी होंगी रही है तो हमें
ਮਾਲਕ ਦੀ ਮਾਂ ਨੇ ਆਣਾ ਮਾਮਾ ਮਾਮਾ ਕਰਦਾ ਮੈਨੂੰ ਉਹ ਹੋਵੇ ਐਕਸਰਸਾਈਜ਼ ਆਉਂਦੀ ਵਿੱਚ ਆਹ ਤੂੰ ਤੇ ਆਹ ਬਾਹਰ ਦਾ ਮਾਹੌਲ ਇੱਧਰ ਪਹਾੜ ਬੜੇ ਸੋਹਣੇ ਨੇ ਬੜਾ ਸ਼ਾਂਤ ਜਿਹਾ ਮਾਹੌਲ ਹੈ ਪਿੰਡ ਦਾ ਅਤੇ ਜਿਵੇਂ ਆਪਣੇ ਪਿੰਡਾਂ ਦਾ ਹੁੰਦਾ ਹੈ ਤਾਂ ਆਖਿਰਕਾਰ ਪਿੰਡ ਆ ਪਹਾੜੀਆਂ ਜਿਹੀਆਂ ਨੇ ਹਰ ਦੁਆਲੇ ਬੜਾ ਸੋਹਣਾ ਜਿਹਾ ਹਾਂ ਯਾਰ ਮਸਿਨ ਉੱਥੇ ਆਣ ਕੇ ਟਰੱਕ ਲੱਗਦਾ ਟਰੱਕ ਉਹੀ ਲਿਆਂਦਾ ਆਪਣਾ ਵੀਰ ਡਰਾਈਵਰ ਹਰਜੋਤ ਜਿਹਦਾ ਇੰਟਰਵਿਊ ਲਿਆ ਸੀ ਅਤੇ ਆਉਣ ਵਾਲਾ ਹੋਣਾ ਉਹ ਵੀ ਟਰੱਕ ਲੈ ਕੇ ਅਤੇ ਬਾਕੀ ਜੇ ਹੋਰ ਕੋਈ ਹੋਈ ਤਾਂ ਚੈਟ ਕਰਦਾ ਨਹੀਂ ਤਾਂ ਬਸ ਫਿਰ ਕਰਾਂਗੇ ਖਤਮ ਛੋਟਾ ਜਿਹਾ ਵਲੋਗ ਪਿੰਡਾਂ 'ਚ ਸ਼ਾਂਤੀ ਕਿੰਨੀ ਪਿੰਡ ਕਿਵੇਂ ਕੌਫੀ ਪੀਂਦੇ ਹਾਂ ਕੌਫੀ ਬਾਹਰ 'ਤੇ ਜਾ ਕੇ ਅਤੇ ਅੱਜ ਜਿਹੜਾ ਕੰਮ ਕਰਦੇ ਪਏ ਦੁਪਹਿਰੇ ਹੋਈ ਹੈ ਛੁੱਟੀ ਅੱਜ ਘੜੀ ਚੱਲ ਜਾਏ ਸ਼ਾਇਦ ਚੱਲ ਕੇ ਵੇਖਿਆ 2 ਵਜੇ ਨੇ ਅਤੇ 3 ਵਜੇ ਤੱਕ ਰੈਸਟ ਟਾਈਮ ਹੈ ਕੌਫੀ ਪੀ ਕੇ ਫਿਰ ਇੱਧਰ ਉੱਧਰ ਨਿੱਕੀ ਨਿੱਕੀ ਵਲੋਗ ਕਰਕੇ ਚੱਲ ਫਿਰ ਕੰਮ 'ਤੇ ਦੁਬਾਰ ਦਾ ਵਿਊ ਵੇਖੋ ਇੱਥੋਂ ਬਾਹਰ 'ਤੇ ਬਹਿ ਕੇ ਆਹ ਨਜ਼ਾਰਾ ਬਾਹਰ ਚਲੋ ਕੌਫੀ ਪੀਂਦੇ ਹਾਂ ਨਜ਼ਾਰਾ ਬਹੁਤ ਸੋਹਣਾ ਬਾਹਰ 'ਤੇ ਆਪਾਂ ਬਹਿ ਗਏ ਆਣ ਕੇ ਹੁਣ ਕੌਫੀ ਪੀ ਕੇ ਅਤੇ ਚੱਲਦੇ ਹਾਂ ਫਿਰ ਕੰਮ 'ਤੇ ਦੁਬਾਰਾ ਜਦੋਂ ਦਿਲ ਕੀਤਾ ਵਲੋਗ ਖਤਮ ਕਰ ਦੇਣਾ ਮੈਂ ਅਤੇ ਹੁਣ ਇਹ ਨਹੀਂ ਪਤਾ ਮੈਂ ਕਿੰਨਾ ਕੁ ਵਲੋਗ ਲੰਬਾ ਖਿੱਚਣਾ ਅੱਜ ਜਿਹੜਾ ਕੰਮ ਵਾਲਾ ਜਿਹੜਾ ਆਇਆ ਵਾ ਅਤੇ ਉਮੀਦ ਕਰਦਾ ਤੁਸੀਂ ਜਿਹੜੀਆਂ ਪਿਛਲੀਆਂ ਵੀਡੀਓ ਪਾਈਆਂ ਨੇ ਉਹਨਾਂ ਨੂੰ ਪਸੰਦ ਕੀਤਾ ਪਿਆਰ ਦੇ ਰਹੇ ਹੋ ਲਾਈਕ ਕਰ ਦਿਆ ਕਰੋ ਸਬਸਕ੍ਰਾਈਬ ਕਰ ਦਿਆ ਕਰੋ ਅਤੇ ਜ਼ਿਆਦਾ ਤੋਂ ਜ਼ਿਆਦਾ ਚੰਗੀ ਲੱਗਦੀ ਸ਼ੇਅਰ ਵੀ ਕਰ ਦਿਆ ਕਰੋ ਪਿੱਛੇ ਬਿਲਕੁਲ ਸਹੀ ਲੱਗਦਾ ਪਿਆ ਵਿਊ ਬਹੁਤ ਅੱਛਾ ਕਾਫੀ ਪੀ ਲਈ ਹੈ ਕਾਫੀ ਜ਼ਿਆਦਾ ਪੀ ਲਈ ਜੀ ਕਾਫੀ ਅਤੇ ਬਸ ਫਿਰ ਹੁਣ ਚੱਲੀਏ 40 ਲੀਟਰ ਲਿਜਾ ਸਕਦੇ ਹਾਂ ਇੱਥੋਂ ਪਾਣੀ ਦੇ ਝਰਨੇ ਚੱਲਦੇ ਪੈਣੇ ਪੀਣ ਵਾਸਤੇ ਨਹੀਂ ਹੈਗਾ ਉੱਦਾਂ ਯੂਜ਼ ਵਾਸਤੇ ਹੈਗਾ ਯੂਜ਼ ਕਰ ਸਕਦੇ ਹਾਂ ਇਹ ਤੋਂ ਪਾਣੀ ਇੱਕ ਦਿਨ 'ਚ 40 ਲੀਟਰ ਪਾਣੀ ਲਿਜਾ ਸਕਦੇ ਹਾਂ ਅਤੇ ਗੱਡੀ 'ਚ ਆਪਣਾ ਆਪਣਾ ਪਾਣੀ ਭਰ ਕੇ ਤੁਸੀਂ ਇੱਕ ਗੱਡੀ 'ਚ 40 ਲੀਟਰ ਲਿਜਾ ਸਕਦੇ ਹੋ ਧੋਵੋ ਨਹਾਵੋ ਜੋ ਮਰਜ਼ੀ ਕਰਨਾ ਮਤਲਬ ਫਰੀ ਦਾ ਪਾਣੀ ਜੇ ਤੁਸੀਂ ਵਰਤਣਾ ਚਾਹੁੰਦੇ ਹੈ ਕੱਪੜੇ ਕੁੱਪੜੇ ਪਤਲੀ ਕਰ ਵਾਸਤੇ ਧੋਣ ਵਾਸਤੇ ਉੱਧਰੋਂ ਪਾਣੀ ਆਉਣ ਦਿਆ ਇੱਧਰ ਹੌਲੀ ਹੌਲੀ ਨਿਕਲੀ ਜਾਣ ਦਿਆ ਅਤੇ ਵੈਸੇ ਯੂਜ਼ ਤਾਂ ਕੋਈ ਨਹੀਂ ਕਰਨ ਦਿਆ ਇਹਨੂੰ ਪਰ ਲਿਖਿਆ ਇਹੀ ਕਰਕੇ ਆ ਬਾਹਰ ਵੀ ਤੁਸੀਂ ਇੱਥੇ ਧੋ ਸਕਦੇ ਹੋ ਇਹ ਨਹੀਂ ਪਤਾ ਹੁਣ ਕੀ ਧੋ ਸਕਦੇ ਹੋ ਪਿੰਡ ਬਣਾਇਆ ਵੀ ਬੜਾ ਸੋਹਣਾ ਬਾਹਰ ਹੀ ਉਹਨਾਂ ਦੀ ਮੈਨੂੰ ਲੱਗਦਾ ਜਿਹੜੀ ਬਜ਼ੁਰਗਾਂ ਲਈ ਬਜ਼ੁਰਗ ਹੀ ਬੈਠੇ ਹੁੰਦੇ ਨੇ ਇੱਥੇ ਘਰ ਵੇਖੋ ਕਿੱਥੇ ਹੈ ਨਾ ਨਹੀਂ ਰੈਸਟੋਰੈਂਟ ਸ਼ਾਦੇ ਜੀ ਅਤੇ ਚਿੜੀਆਂ ਦੀ ਚਹਿ ਚਹਾਕ ਚਿਪਰਿੰਗਸ ਬਰਡਸ ਕੀ ਚਿਪਰਿੰਗ ਸੁਣੀਏ ਹਾਂ ਇਹ ਵਿੱਦਿਆ ਪੜ੍ਹਾਈ ਦਾ ਬੂਟਾ ਕਿੱਡਾ ਵੱਡਾ ਹੋਇਆ ਪਿਆ ਜੇ ਕਿਤੇ ਇੰਡੀਆ ਹਿੰਦੀ ਲੋਕਾਂ ਨੇ ਪੱਤੇ ਤੋੜ ਤੋੜ ਗਏ ਅਤੇ ਕਿਤਾਬਾਂ 'ਚ ਰੱਖ ਲੈਣਾ ਹੁਣ ਤਾਂ ਕਹਿਣਾ ਸੀ ਪੜ੍ਹਾਈ ਪੜ੍ਹਾਈ ਨਹੀਂ ਆਈ ਪੜ੍ਹਾਈ ਜ਼ਿਆਦਾ ਆਏਗੀ ਮਤਲਬ ਵਿੱਦਿਆ ਪੜ੍ਹਾਈ ਨਾਲ ਹੈ ਵਿੱਦਿਆ ਪੜ੍ਹਾਈ ਵੱਡੀ ਹੋ ਗਈ ਝਰਨੇ ਵਾਲੀ ਬਾਹਰ ਆ ਗਈ ਦੁਬਾਰਾ ਇਹਦੇ ਮਗਰ ਸੀ ਉਹ ਪਹਾੜੀਆਂ ਜੀਆਂ ਅਤੇ ਜੰਗਲ ਜਿਹਾ ਪਿੰਡ ਦੀ ਚੜ੍ਹਾਈ ਬੜੀ ਚੜ੍ਹ ਲੱਗਿਆ ਅਤੇ ਬੜਾ ਔਖਾ ਜਿਹਾ ਹੋਇਆ ਹੁਣ ਭੱਜੇ ਜਾਈਦੇ ਥੱਲੇ ਨੂੰ ਵਾਹ ਵਾਹ ਉੱਚਾ ਪਿੰਡ ਸੁਣੀਦਾ ਜੀ ਚੜ੍ਹਾਈ ਬੜੀ ਇਹਦੀ ਨੈਣਾ ਦੇਵੀ ਜਿੰਨੀ ਗਲੀਆਂ ਬੜੀਆਂ ਸੋਹਣੀਆਂ ਯਾਰ ਇਹਨਾਂ ਦੀ ਸ਼ਾਂਤ ਗਲੀਆਂ ਇੱਧਰ ਨੂੰ ਹੀ ਆਹ ਪਿੱਛੇ ਕੀ ਬਣਿਆ ਡਰੈਕੁਲਾ ਜਾਂ ਕੀ ਅਤੇ ਆਹ ਅੱਗੇ ਵੇਖਿਓ ਹੁਣ ਮਤਲਬ ਸ਼ਾਂਤ ਜਿਹਾ ਮਾਹੌਲ ਜੀ ਕਰਦਾ ਇੱਥੇ ਤੁਰਿਆ ਫਿਰੀਏ ਪਿੰਡ ਹੀ ਬੜਾ ਸ਼ਾਂਤ ਹੈ ਬਾਈ ਲੱਗਦਾ ਕੋਈ ਵੱਸਦਾ ਹੀ ਨਹੀਂ ਹੋਣਾ ਜਿਵੇਂ ਇੱਥੇ ਹੈ ਪਰ ਐਵੇਂ ਉਹ ਉੱਤੋਂ ਚੜ੍ਹ ਗਈ ਇਹ ਥੱਲੇ ਨੂੰ ਤੁਰ ਗਈ ਇੱਧਰ ਨੂੰ ਆ ਉੱਤੇ ਸੀ ਜਿੱਧਰੋਂ ਆਉਂਦੇ ਫਿਰ ਆ ਫਿਰ ਉੱਤੇ ਨੂੰ ਚੜ੍ਹ ਗਈ ਗਲੀਆਂ ਇੱਧਰ ਜਾ ਕੇ ਆਈਏ ਮਾੜਾ ਜਿਹਾ ਪੌੜੀਆਂ ਜੀ ਕਿੱਥੇ ਚੜ੍ਹਦੀਆਂ ਨੇ ਕਿਸੇ ਦੇ ਘਰ ਹੀ ਜਾਂਦੀਆਂ ਹੋਣੀਆਂ ਮਾਮਾ ਪਰ ਨਹੀਂ ਇੰਨਾ ਖੁੱਲ੍ਹਾ ਰਾਹ ਬੋਲਣ ਨੂੰ ਵੀ ਜੀ ਨਹੀਂ ਕਰਦਾ ਉੱਚੀ ਵੀ ਕੋਈ ਸੁੱਤੇ ਨਾ ਹੁਣ ਲੋਕ ਦੁਪਹਿਰ ਦਾ ਟਾਈਮ ਹੈ ਸਾਨੂੰ ਤਾਂ ਸੌਣ ਲਈ ਟਾਈਮ ਮਿਲਿਆ ਸੀ ਤਾਂ ਇੱਥੇ ਮੈਂ ਇੱਥੇ ਕਿ ਨਾ ਘੁੰਮੀ ਆਉਂਦਿਆਂ ਵਾਂ ਸੌਣ ਦਾ ਟਾਈਮ ਮੈਂ ਆਪਣੇ 'ਤੇ ਵੇਸਟ ਕਰਦਿਆਂ ਮੈਂ ਸ਼ਾਂਤ ਇਹਨਾਂ ਦੇ ਲੈ ਜਾਓ ਅਗਲੀ ਫਿਰ ਨੀਵੀਂ ਅਤੇ ਉੱਚੀ ਹੋ ਗਈ ਅਤੇ ਬਸ ਸਾਹ ਚੜ੍ਹ ਗਿਆ ਮੈਨੂੰ ਤਾਂ ਉੱਤੇ ਚੜ੍ਹਦਿਆਂ ਚੜ੍ਹਦਿਆਂ ਚੜ੍ਹਾਈਆਂ ਹੀ ਬੜੀਆਂ ਨੇ ਕਦੀ ਥੱਲੇ ਨੂੰ ਚੱਲ ਜਾਓ
ਤੇ ਕਦੀ ਉੱਤੇ ਨੂੰ ਤੁਰਦੀ। ਹੁਣ ਫਿਰ ਥੱਲੇ ਨੂੰ, ਪਿੰਡ ਦਾ ਨਾਮ ਹੈ ਤ੍ਰਿਤੇਜ ਪਿੰਡ। ਅਤੇ ਵਿਰਲੀ ਵਿਰਲੀ ਕੋਈ ਗੱਡੀ ਵੀ ਲੰਘਦੀ ਜਿਹਦਾ ਆਵਾਜ਼ ਆਉਂਦੀ, ਬਸ ਬਾਕੀ ਸ਼ਾਂਤੀ ਹੋਈ ਹੈ। ਇੱਥੇ ਟੀ ਵੀ ਲੱਗਾ, ਗੁਲਾਬ ਦੇ ਫੁੱਲ ਲੱਗੇ ਨੇ, ਗੁਲਾਬੀ। ਜੋ ਮਰਜ਼ੀ ਆਖੋ, ਪਿੰਡ ਸੋਹਣਾ, ਸ਼ਾਂਤ ਪਿੰਡ, ਸੋਹਣਾ ਪਿੰਡ, ਸਾਫ ਪਿੰਡ, ਸ਼ਾਂਤ ਸੋਹਣਾ ਅਤੇ ਸਾਫ। ਅਤੇ ਇੱਧਰ ਸੰਤਰੇ ਲੱਗੇ ਨੇ ਬਾਗਾਂ 'ਚ, ਬਾਗ ਤਾਂ ਨਹੀਂ ਹੈਗੇ ਮਤਲਬ ਕਿਸੇ ਦੇ ਆਪਣੇ ਬੂਟੇ ਨੇ। ਚਲੋ ਮੈਂ ਵੀ ਹੁਣ 10 ਮਿੰਟ ਬਹਿ ਕੇ, ਹੈਗਾ 40-45 ਮਿੰਟ ਪਏ ਨੇ, ਰੈਸਟ ਕਰ ਲਈ ਕਿਤੇ ਛਾਵੇਂ ਬਹਿ ਕੇ, ਅਤੇ ਫਿਰ ਕੰਮ ਵੀ ਕਰਨਾ 7 ਵਜੇ ਤੱਕ, ਸਵੇਰੇ 7 ਤੋਂ 7। ਅਤੇ 12 ਘੰਟੇ ਹੁੰਦੇ ਨੇ ਵੈਸੇ, ਅਤੇ 3 ਘੰਟੇ ਵਿੱਚ ਰੈਸਟ, ਡੇਢ ਘੰਟਾ ਸਵੇਰੇ ਮਿਲੀ। ਪਿੰਡ ਭਾਵੇਂ ਛੋਟਾ ਜਿਹਾ, ਇੱਥੋਂ ਦਾ ਸਹੂਲਤਾਂ ਪੂਰੀਆਂ ਨੇ, ਪੂਰੀਆਂ ਐਕਸਰਸਾਈਜ਼ ਕਰੋ, ਓਪਨ ਜਿੰਮ ਬਣੇ ਨੇ। ਹਾਂ ਅਤੇ ਆਹ ਵੇਖੋ, ਇੱਥੇ ਦੋਵੇਂ ਪੈਰ ਇਕੱਠੇ ਰੱਖ ਕੇ ਲੈਫਟ ਰਾਈਟ, ਛੋਟੇ ਬੱਚਿਆਂ ਲਈ। ਅਤੇ ਇੱਥੋਂ ਦੀਆਂ ਪਾਰਕਾਂ ਦੇ ਵਿੱਚ ਆਹ ਰਬੜ ਦੇ ਹੁੰਦੇ ਨੇ, ਜੇ ਬੱਚਾ ਡਿੱਗ ਜੇ ਸੱਟ ਨਹੀਂ ਵੱਜਦੀ, ਪੋਲੇ ਪੋਲੇ ਹੁੰਦੇ ਨੇ, ਮੈਟ ਵਾਲਾ ਸਿਸਟਮ ਹੈ, ਪਰ ਮੋਟੇ ਬਣੇ ਹੁੰਦੇ ਨੇ, ਉਹ ਮੋਟੇ ਬਣੇ ਨੇ ਪਰ ਇਹ ਰਬੜ ਦੇ ਹੁੰਦੇ ਨੇ, ਜਦੋਂ ਮਤਲਬ ਉੱਤੇ ਤੁਰਦਾ ਤਾਂ ਮਹਿਸੂਸ ਹੁੰਦਾ ਥੱਲੇ ਦੱਬਦੀ ਹੈ ਰਬੜ। ਉੱਤੇ ਠਾਤ ਨਹੀਂ ਮੈਂ ਦੁਪਹਿਰ, ਆਹ ਛੋਟੇ ਛੋਟੇ ਬਣਾਏ ਨੇ, ਜਿਵੇਂ ਆਪਾਂ ਸਮਝੋ ਟੋਕਾ ਚਲਾਉਂਦੇ ਨਾ, ਉਹ ਦੋ ਹੱਥਾਂ ਨਾਲ ਮੋਢਿਆਂ ਗੋਡਿਆਂ ਦੀਆਂ ਕਸਰਤਾਂ ਕਰੋ ਇੱਥੇ ਆਣ ਕੇ, ਅਤੇ ਆਨੰਦ ਲੈਂਦੇ ਹੋਣਗੇ ਬਜ਼ੁਰਗ ਇੱਥੇ ਬੁੱਢੇ। ਸਹੂਲਤਾਂ ਫੁੱਲ ਨੇ, ਇਕੱਲੇ ਇਕੱਲੇ ਲਈ ਬਣਾਇਆ ਬੈਂਚ ਜਿਹਾ, ਆਹ ਕੋਈ ਸਕੂਲ ਸਕਾਲ ਜਾਂ ਲਾਇਬ੍ਰੇਰੀ ਜਾਂ ਸਿਸਟਮ ਐਵੇਂ ਦਾ ਇੱਥੋਂ ਦੀ ਮਿਊਨਿਸਪਲ ਕਮੇਟੀ ਵੱਲੋਂ। ਹਾਂ ਵੇਖ, ਪੱਥਰ ਦੇ ਵਿੱਚ ਨਾਲ ਲਿਖਿਆ ਪਲਾਓ, ਮਤਲਬ ਪੱਥਰ ਨਾਲ ਸਿਮਟ ਨਾਲ ਹੀ ਲਿਖਿਆ ਸ਼ਾਇਦ। ਇੱਧਰ ਨੂੰ ਜਾ ਕੇ ਆਉਂਦੇ ਹਾਂ, ਮੈਂ ਨਹੀਂ ਅੱਜ ਰੈਸਟ ਕਰਨੀ ਮੈਨੂੰ ਲੱਗਦਾ। ਅਤੇ ਪੱਥਰ ਦੇ ਵਿੱਚ ਕਿਵੇਂ ਲਿਖਿਆ ਨਾ, ਕਿੰਨੀ ਸੋਹਣੀ ਹੈਂਡ ਰਾਈਟਿੰਗ, ਕਿੰਨੀ ਸੋਹਣੀ ਲੱਗਣ ਦੀ ਜਿੰਨੇ ਵੀ ਲਿਖਿਆ। ਕੰਮ 'ਤੇ ਹਾਂ, ਅਤੇ ਫਿਰ ਮੈਂ ਸਟੇਬਲਾਈਜ਼ਰ ਜਿਹਾ ਲੈ ਕੇ ਨਹੀਂ ਆ ਸਕਿਆ ਅੱਜ, ਵੀਡੀਓ ਲੱਗਦਾ ਥੋੜ੍ਹੀ ਸ਼ੇਕ ਕਰੇਗੀ, ਪਰ ਕੋਈ ਚੱਕਰ ਨਹੀਂ, ਸੋਹਣੀ ਬਣਦੀ ਵੀਡੀਓ, ਇੰਨੇ ਹੀ ਬੜਾ ਮਾਹੌਲ ਹੀ ਬੜਾ ਸੋਹਣਾ ਆਲੇ ਦੁਆਲੇ। ਅਤੇ ਉਹ ਬਾਕੀ ਸਕੂਲ ਆ, ਸਕੂਲ ਦੀ ਬੈਕ ਸਾਈਡ ਆ ਗਈ, ਝੂਲੇ ਲੱਗੇ ਨੇ ਅੰਦਰ ਵੀ, ਸਰਕਾਰੀ ਸਕੂਲ ਵਾਲਾ ਹਿਸਾਬ ਲੱਗਣ ਦਿਆ। ਆਹ ਲੋਕਾਂ ਦੇ ਘਰ ਨੇ ਸੋਹਣੇ ਸੁਨੱਖੇ। ਹਾਂ ਇੱਧਰ ਮੈਨੂੰ ਲੱਗਦਾ ਪਿੰਡ ਬਾਹਰ ਬਾਹਰ ਆ ਗਿਆ ਸ਼ਾਇਦ, ਬੰਦ ਖਤਮ ਹੋ ਗਈ ਇੱਥੇ ਗਲੀ, ਮੈਨੂੰ ਲੱਗਦਾ ਅੱਗੇ ਸ਼ਾਇਦ ਦੂਜੀਆਂ ਸੜਕਾਂ ਆ ਗਈਆਂ ਨੇ, ਜਿਹੜੀਆਂ ਆਪਾਂ ਕਹਿੰਦੇ ਹਾਂ ਬਾਗਾਂ 'ਚ ਜਾਂਦੀਆਂ ਨੇ, ਕਿਸੇ ਦੇ ਖੇਤਾਂ ਖੁੱਤਾਂ ਦੀਆਂ ਸੜਕਾਂ, ਪੈਲੀਆਂ 'ਚ ਜਾਂਦੀਆਂ ਜਿਹੜੀਆਂ। ਸ਼ਾਂਤ ਵੇਖੋ ਤੁਸੀਂ ਬੰਦੇ, ਮੈਨੂੰ ਲੱਗਦਾ ਵੀਡੀਓ 'ਚ ਸਾਰੇ 2 ਬੰਦੇ ਨੇ ਮਿਲੇ ਹੋਣੇ, ਮਤਲਬ ਤੁਰੇ ਜਾਂਦੇ ਆ। ਆਹ ਸ਼ਾਇਦ ਆੜੂ ਦੇ ਬੂਟੇ ਨੇ, ਅਤੇ ਜਾਂ ਆਲੂ ਬੁਖਾਰੇ ਦੇ। ਮੈਂ ਹਰ ਹੁਣ ਵਾਪਸ ਹੀ ਚੱਲਦੇ ਹਾਂ, ਕਰਦਾ ਵਲੋਗ ਖਤਮ। ਅਤੇ ਉਹ ਪਿੱਛੇ ਪਹਾੜੀਆਂ ਜਿਹੀਆਂ ਦਿਸਦੀਆਂ ਸ਼ਾਇਦ, ਕਿੰਨੀਆਂ ਸੋਹਣੀਆਂ ਨਾ, ਉੱਦਾਂ ਦਾ ਮਾਹੌਲ ਪਿੱਛੇ। ਅਤੇ ਚਲੋ ਮਿਲਦੇ ਹਾਂ, ਲਵ ਯੂ। ਆਹ ਵੇਖੋ ਉੱਤੇ ਕਿੰਨੀ ਸੋਹਣੀ ਵੇਲ ਚੜ੍ਹਾਈ ਹੈ ਨਾ, ਉੱਤੇ ਪਹਾੜੀ, ਉਹੀ ਜਿਹੜਾ ਸਕੂਲ ਜਿਹਦੇ ਉੱਤੇ ਵੇਲ ਆ। ਲਓ ਜੀ 3 ਵੱਜਣ ਵਾਲੇ ਨੇ, 2:51 ਹੋ ਗਏ ਨੇ, ਅਤੇ ਬਸ ਫਿਰ ਆਪਾਂ ਨੂੰ ਉਹ ਸਾਹਮਣੇ ਜਿੱਥੇ ਕੁੜੀ ਜਾਂਦੀ ਪਈ
10 ਮਿੰਟਾਂ 'ਚ ਐਂਟਰੀ ਕਰ ਜਾਣੀ ਉੱਥੇ, ਫਿਰ ਨਿਕਲ ਜਾਣਾ 7 ਕੁ ਵਜੇ ਤੱਕ ਆਪਾਂ ਉੱਥੇ ਰਹਿਣਾ। ਮੈਂ ਇੱਥੇ ਬਹਿ ਕੇ ਵਲੋਗ ਐਡਿਟ ਕਰਦਾ ਪਿਆ, ਨਾਲੇ ਅਪਲੋਡ ਕਰਦਾ ਪਿਆ ਸਾਡਾ ਕੱਲ੍ਹ ਵਾਲਾ, ਅਤੇ ਅੱਜ ਇਹਨੂੰ ਕਰਾਂਗੇ ਕੱਲ੍ਹ ਨੂੰ ਅਪਲੋਡ। ਇੱਕ ਦਿਨ ਪਿੱਛੇ ਚੱਲਦਾ ਹਮੇਸ਼ਾ, ਹੋ ਸਕਦਾ ਪਰਸੋਂ ਕਰਾਂ ਇਹਨੂੰ। ਧੰਨਵਾਦ ਜਿਹਨਾਂ ਜਿਹਨਾਂ ਸਬਸਕ੍ਰਾਈਬ ਕੀਤਾ, ਆਈ ਲਵ ਯੂ ਆਲ। ਫੋਕਸ, ਪਿੱਛੇ ਬਲਰ ਹੋ ਗਿਆ, ਪਿੱਛੇ ਹੁਣ ਫੋਕਸ। ਮੁੱਕ ਗਿਆ, ਥੱਕੇ ਪਏ ਹਾਂ, ਸੱਟਾਂ ਵੱਜੀਆਂ ਨੇ ਹੱਥਾਂ 'ਤੇ ਅੱਜ ਨਿੱਕੀਆਂ ਨਿੱਕੀਆਂ। ਚੰਗਾ ਫਿਰ, ਲਾਈਕ, ਸਬਸਕ੍ਰਾਈਬ ਅਤੇ ਸ਼ੇਅਰ ਜ਼ਰੂਰ ਕਰ ਦਿਓ। ਲਵ ਯੂ ਆਲ।